इस वीडियो कॉपीराइट फेयर यूज का इस्तेमाल किया गया है, जिस तरह केस के वर्तियां गई किसी भी वीडियो से कोई भी कॉपीराइट स्ट्राइक नहीं पा सकते। जे कोई कॉपीराइट स्ट्राइक पाता है तो अकॉर्डिंग टू एक्ट उन वापस कॉपीराइट स्ट्राइक मिलेगी। इस करके अपने निक्की का रिश्ता ना दो तो वीडियो बस एंजॉय करो। कौली चाट ने बॉलीवुड दी धौते रखी लात नी लात नी। चलो वीडियो का शुभ आरंभ हो गया तो दूजा अपने लोगों ने कंगना ते गुल्ला भी वादू देता। मेरे तक आवाज आ रही है और मैं बता रही हूँ सबको पर्दाफाश कर दूंगी। इतने गई कंगना ब्रो, कंगना उधर भागी है, जाके पकड़ लो उसे, मेरा भी बदला लेना। आपका कंगना के साथ क्या पंगा हो गया, प्लीज बताइए। वो कंगना ने मेरे नाल पंगा लेके के बहुत बड़ी गलती कर ली है। कंगना चलो इन्ना कहते बंदा सी पंजाब पंजाबीयत जिंदाबाद। बुलाइए जो हर दो महीने बाद कनेडा का एक्सपीरियंस शेयर करती है, पर आज स्टूअर्ट लिटिल दे पैन जी एक्सप्लेनेशन देंगे। हल्ले भी इन्निया गल्लां वा ना, इन्निया गल्लां वा जिहड़ियां सोशल मीडिया दे उत्ते पता ही नहीं हैगे किसे नूं। इन्नियां गल्लां वा, कम से कम 6-7 गल्लां होर हैगियां जिहड़ियां सोशल मीडिया दे उत्ते नहीं बोलियां। चलो वधिया यार, तेरे 6-7 पार्ट बन जाणगे क्योंकि बीबा जी पहले भी दो व्लॉग पा के सारी गल दस चुके ने, पर सहेली छड़ के गई दा दुख ते बीवां दी भुख जिन्नी सोचो उन्नी घट आ। इह सन सदी दे महान रोस्टर दे बोल जो गंदियां सरकारां ने गंदियां फिल्मां देख देख कुपोषण दा शिकार होके दुनिया नूं विछोड़ा दे गए। हसदे की हो, तुहाडा वी कम होणा, कड्ड भारत जल कड्ड। सब तो पहला तो जो भी इन्हों का रिलेशन स्टार्ट होया सीगा ते पहल उधरों दी हुई सीगी, इधरों दी पहल नहीं सी हुई। ते मयंक दा जिहड़ा थोड़ा नेचर हैगा उह थोड़ा जिहा हैगा अग्रेसिव, उहदा नेचर इदां दा वा कि उह मूंह फटदा। मैं उहदी भैण आ, जदों मेरी मैरिज नहीं सी उह मेरे नाल भी बहुत लड़दा सीगा मेरे मूंह ते, उहने मैनूं बड़ा कुछ बोल जाणा, बाद उह सही हो जांदा पर उहदे दिल च कुछ नहीं हुंदा। दूसरा उहदा सिस्टम इह है कि उहनूं जिंदगी च धोखे बहुत मिले आ। ओ उबड़ खबड़ दिंदा वाली अपने घर दी स्टोरी सुना ना कि ताजा देखी फिल्म एनिमल दी। साला मेरे कोलों रणबीर कपूर ही बणादा, बचा के रखी टुन्नू जीजे नूं, कदे उहदा गला घुट के ना मार दे। नाले हत्थां दा बारत ना धमकी करी जा रही है, इधर ते सीरियल बनाई सी पंजाबी टीवी वाले ने। पर अगे तो साउथ नहीं, अपना पंजाबी फोक डांस भी प्रमोट करो अगली वीडियो च। ਝੂੰਬਰ ਪਾਈ ਫਰੈਸ਼ ਕਿਸ ਦੇ ਹੱਥਾਂ ਦੇ ਬਾਰੇ ਬੋਲਣ ਤੋਂ ਪਹਿਲਾਂ ਆਪਣੇ ਦੇਖ ਲਾ ਮੁੰਨਾ, ਬਹੁਤ ਫਰਕ ਹੈ, ਮੈਂ ਗੁੱਸੇਪਣ ਚ ਮਾਰਦਾ ਤੇ ਗੁੱਸੇਪਣ ਚ। ਤੁਸੀਂ 10-15 ਮਿੰਟ ਦੇਖ ਜੋ ਕਿ ਹਾਂ ਮੈਂ ਗੱਲ ਨਹੀਂ ਕਰਦੀ ਪਈ, ਮੈਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਪਿਆ। ਤੁਹਾਨੂੰ ਕੀ ਪਤਾ ਮੈਂ ਬੰਦ ਕੈਮਰਾ ਕਰਕੇ ਆਪਣੀ ਫੈਮਿਲੀ ਨਾਲ ਗੱਲ ਕਰਾਂ, ਉਹਦੇ ਨਾਲ ਗੱਲ ਕਰਦੀ ਪਈ। ਜ਼ਰੂਰੀ ਤਾਂ ਨਹੀਂ ਮੈਂ ਆਪਣੀ ਫੈਮਿਲੀ ਨਾਲ ਗੱਲ ਕਰਦੀ ਹੋਈ ਹਮੇਸ਼ਾ ਵਲੌਗ ਹੀ ਬਣਾਉਂਦੀ ਹੋਵਾਂ, ਤੁਹਾਨੂੰ ਪ੍ਰੂਫ ਦੇਵਾਂਗੀ। ਆਏ ਸੱਦ ਕੇ ਜਾਵਾਂ, ਕਿੰਨੀ ਸਿਆਣੀ ਕੁੜੀ ਹੈ, ਹੁਣੇ 2 ਦਿਨ ਪਹਿਲਾਂ ਮਿੰਕ ਦੀ ਵੀਡੀਓ ਕਾਲ ਵਲੌਗ ਚ ਪਾ ਰਹੀ ਸੀ। ਲੋਕੀ ਦੇ ਬਹੁਤ ਕੋ ਕਹਿੰਦੇ ਆ ਲੋਕੀ ਮੇਰੇ ਬਾਰੇ ਬੜੀ ਝੂਠੀਆਂ, ਇਹ ਤਾਂ ਮੈਂ ਲੁੱਡੀਆਂ ਪਾ ਰਹੀ ਆ ਹਨਾ, ਇਹ ਤਾਂ ਮੈਂ ਗੱਲ ਨਹੀਂ ਕਰਦੀ ਪਈ। ਜਦੋਂ ਆ ਮੋਟੇ ਢਿੱਡ ਵਾਲਾ ਇੰਡੀਆ ਸੀ ਉਦੋਂ ਕੀ ਲੱਛਣ ਸੀ ਤੇਰੇ? ਤੂੰ ਨਾ ਦਿਸੇ ਤਾਂ ਇਹ ਦੁਨੀਆ ਸਾਲਾ ਗੱਲ ਕਰਨੀ ਰੰਡੀ ਰੋਣਾ ਸਾਰਾ ਕੁਝ ਮੈਡਮ ਵੀਡੀਓ ਕਾਲ ਰਿਕਾਰਡ ਕਰਕੇ ਰੀਲਾਂ ਤੇ ਪਾਉਂਦੀ ਸੀ ਤੇ ਹੁਣ 900 ਚੂਹੇ ਖਾ ਕੇ ਬਿਲੀ ਬਿਉਂਡ ਮੀਟ ਤੇ ਸ਼ੇਅਰ ਖਰੀਦੀ ਫਿਰਦੀ। ਕੁੜੀ ਜਾਵੇ ਦਿਓ ਲੋਕਾਂ ਨੂੰ, ਤੁਸੀਂ ਆਦਤਾਂ ਪਾਈਆਂ ਨੇੜ ਤੇ ਆ ਕੇ ਆਪਣੀ ਕਛੀਆਂ ਦਿਖਾਈਆਂ ਤੇ ਹੁਣ ਕਹਿੰਦੇ ਨੇ ਆਪਾਂ ਤੁਹਾਨੂੰ ਕਿਉਂ ਪ੍ਰੂਫ ਦਈਏ? ਤੁਹਾਨੂੰ ਪ੍ਰੂਫ ਤਾਂ ਮੈਂ ਫਿਰ ਭੈਣੀ ਜੀ ਨੂੰ ਕਹਿੰਦੇ ਹੁੰਦੇ ਹੋ ਕਿ ਗਾਇਸ ਤੁਸੀਂ ਸਾਡੀ ਫੈਮਿਲੀ ਹੋ, ਗਲਤੀ ਕਰੇ ਤੇਰਾ ਭਰਾ ਤੇ ਅੰਡੇ ਗਲਤ ਕੌਣ ਨੇ ਲੋਕ ਤੇ ਮੈਨੂੰ ਕੋਈ ਗੋਲੀਆਂ ਦੇ, ਚੂਹਿਆਂ ਨੇ ਮੈਨੂੰ ਬਹੁਤ ਤੰਗ ਕੀਤਾ। ਤੇਰੇ ਮੂੰਹ ਤੋਂ ਤਾਂ ਲੱਗਦਾ ਚੂਹੇ ਤੇਰੇ ਤੋਂ ਪਰੇਸ਼ਾਨ। ਕੋਈ ਨਾ, ਮੈਂ ਕਿਹਾ ਇੱਕ ਵਾਰੀ ਰਿਪਲਾਈ ਤੇ ਆਉਂਦੇ ਕੋਈ, ਫਿਰ ਮੈਂ ਦੱਸੂਗਾ। ਕੋਚੀ ਮੈਂ ਹਾਂ, ਡਿਸਪ੍ਰੈਸ਼ਨ ਮੈਂ ਸਾਰਾ ਵੀ ਮਰੀ ਜਾਵੇ, ਸਸਪੈਂਸ ਤਾਂ ਇਦਾਂ ਪਾਉਂਦੇ ਜਿਵੇਂ ਵੀਡੀਓ ਨਹੀਂ ਮਿਰਜ਼ਾਪੁਰ ਦਾ ਅਗਲਾ ਸੀਜ਼ਨ ਹੋਵੇ। ਕੁਛ ਵੀ ਨਹੀਂ ਬੋਲਣਾ ਹੈਗਾ ਇਸ ਚੀਜ਼ ਬਾਰੇ, ਚਲੋ ਛੱਡੋ। ਜੇ ਗੱਲ ਕਰਨੀ ਨਹੀਂ ਸੀ ਤਾਂ ਛੇੜੀ ਕਿਉਂ, ਪਰ ਆਹੋ ਕੁੜੀ ਵਾਲਿਆਂ ਦੇ ਸੰਗ ਨੂੰ ਵੀ ਲਵਾਉਣੇ ਨੇ ਕਿ ਸਾਡੇ ਕੋਲ ਵੀ ਕੋਈ ਗੱਲ ਪਤਾ ਹੈ, ਜੇ ਤੁਸੀਂ ਕੋਈ ਬੋਲੋਗੇ ਤਾਂ ਅਸੀਂ ਵੀ ਦੱਸਾਂਗੇ। ਵੈਸੇ ਜੋ ਵੀ ਇੰਨੇ ਕਿ ਤੇ ਸੰਗ ਨਾਲ ਲਵਾਉਣੇ ਬਣਦੇ ਆ ਕਿਉਂਕਿ ਗਲਤੀ ਦੋਵਾਂ ਦੀ ਬਰਾਬਰ ਸੀ। ਜਿਹੜੀ ਉਮਰ 'ਚ ਕਰ ਕਰ ਖੇਡਣਾ ਚਾਹੀਦਾ ਉਹ ਉਮਰ 'ਚ ਘਰ ਵਸਾਉਣ ਨੂੰ ਫਿਰਦੇ। ਹੁਣ ਮੈਂ ਕਿ ਗਲਤ ਲੱਗਦਾ ਉਦੋਂ ਨਹੀਂ ਸੀ ਪਤਾ ਜਦੋਂ 12 ਵਜੇ ਰਾਤ ਨੂੰ ਆ ਕੇ ਬੈੱਡ ਤੇ ਚੜ ਚੜ ਕੇ ਤੁਹਾਡੀ ਕੁੜੀ ਨੂੰ ਕੇਕ ਖਵਾਉਂਦਾ ਸੀ ਕੇਕ। ਮੈਂ ਕਦੀ ਕੇਕ ਖਾ ਕੇ ਨਹੀਂ ਵੇਖੀ। ਮਾੜਾ ਮੋਟਾ ਤਾਂ ਕਰਨਾ ਬਹੁਤ ਥੋੜਾ ਥੋੜਾ ਪਿਆਰ ਨਾਲ।
ਇਹ ਤਾਂ ਕਹਿੰਦੇ ਹੁਣ ਪੁੱਤਰ ਆਤ ਰੁਕ ਜਾ ਕੋਈ ਨਾ ਉਪਰ ਉਪਰ ਕਰ ਲਈ ਇਹੋ ਜਿਹੇ ਘਰ ਵਾਲੇ ਰੂਮ ਵੀ ਆਪਣੇ ਕਾਰਡ ਤੋਂ ਬੁੱਕ ਕਰਕੇ ਦਿੰਦੇ ਹੁੰਦੇ ਨੇ ਤੇ ਸੋਹਰਾ ਵੀ ਕਹਿ ਰਿਹਾ ਹੁੰਦਾ ਪੁੱਤ ਉਹ ਕੈਮਿਸਟ ਕੋ ਜਾਈ ਗੋਲੀਆਂ ਵਧੀਆ ਮਿਲਦੀਆਂ ਫਿਊਚਰ ਸਿਕਿਉਰ ਦੇਖਦਾ ਸੀ ਨਾ ਕਿ ਜਵਾਈ ਦੀ YouTube ਤੇ ਚੜਾਈ ਆ ਵਧੀਆ ਕਮਾਈ ਆ ਮਲਾਈ ਇੱਥੋਂ ਜਾਣ ਨਹੀਂ ਦੇਣੀ ਭਾਵੇਂ JCB ਲੈ ਕੇ ਪੂਰੀ ਖਦਾਨ ਖੋਦੇ ਭਾਵੇਂ ਕੁੜੀ ਨੂੰ ਘਰੇ ਜਾਂ ਚੰਡੀਗੜ੍ਹ ਲੈ ਕੇ ਚੋਦੇ ਸੋ ਇਹਨਾਂ ਦੋਵਾਂ ਬੱਚੀਆਂ ਪਾਰਟੀਆਂ ਦੀ ਹੋਰ ਨਾ ਵਜਾਈਏ ਤੇ ਗੁੱਲਾ ਹੁਣ ਗਿਲਰਮ ਤੇ ਚੜਾਈਏ RIP ਟੱਬੀ ਆਪਣੇ ਦਾਦਾ ਦਾਦੀ ਨਾਨਾ ਨਾਨੀ ਮਾਂ ਪਿਓ ਦੇ ਮੇਰੇ ਤੇ ਵਲੌਗ ਬਣਾਉਣ ਵਾਲੇ ਹੁਣ ਬੇਜਵਾਨਾਂ ਨੂੰ ਨਹੀਂ ਛੱਡਦੇ ਤੇ ਸਾਲਿਓ ਸ਼ਰਮ ਕਰ ਲਓ ਉੱਪਰ ਐਡ ਵੀ ਲਾਈ ਆ ਤੇ ਹਜੇ ਤਾਂ ਵੀਡੀਓ 'ਚ ਇਹਨਾਂ ਦੇ ਹੋਰ ਡਰਾਮੇ ਦੇਖੋ हां यार बहुत मैसेज आ रहे थे ਜਲਸਕੀ ਨੂੰ ਇਨਾ ਪੁਤਿੰ ਦਾ ਡਰ ਨਹੀਂ ਜਿੰਨਾ ਟੱਬੀ ਦਾ ਸੀ ਟੱਬੀ ਨੂੰ ਕੁਝ ਹੋ ਨਾ ਜਾਵੇ ਆ ਜੁੜੇ ਭਰਾਵਾ ਹੱਥ ਕਿਉਂ ਸੰਸਾਰ ਤੋਂ ਗਏ ਦਾ ਮਜ਼ਾਕ ਬਣਾਉਂਦੇ ਹੋ ਤੇ ਲਾਗੇ ਬੈਠੀ ਨੀਰੂ ਬਾਜਵਾ ਦੇਖੋ ਕਿਵੇਂ ਮਗਰਮਸ਼ ਤੋਂ ਰੋਂਦੀ ਐਕਟਿੰਗ ਸਿੱਖੀ ਆਈ ਥੋੜਾ ਠੀਕ ਸੀ ਤੇ ਆਪਾਂ ਤਾਂ ਦਾਸਪੁਰ ਹਸਪੀਟਲ ਖੜਿਆ ਸੀ ਤੇ ਉਹਦੇ ਬਾਅਦ ਕੀ ਹੋਇਆ ਕਿਦਾਂ ਹੋਇਆ ਕਿਉਂਕਿ ਸਾਰੇ ਮੈਸੇਜ ਬੜਾ ਆਉਂਦੇ ਫੋਨ ਵੀ ਸਾਰੇ ਕਰਨ ਲਿਆ ਕਿ ਕਿਦਾਂ ਹੋ ਗਿਆ ਕਿਉਂਕਿ ਟੂਬੀ ਨੂੰ ਵਾਰਾ ਕੁੱਤਿਆਂ ਨੇ ਵੱਢਿਆ ਸੀ ਤੇ ਥੋੜਾ ਠੀਕ ਸੀ ਕੱਲ ਸਵੇਰੇ 6 ਵਜੇ ਤੇ ਉਹਦੀ ਡੈਥ ਹੋ ਗਈ ਸਵੇਰੇ 6 ਵਜੇ ਕਿਦਾਂ ਹੋਇਆ ਕਿਉਂਕਿ ਸਾਰੇ ਮੈਸੇਜ ਬੜਾ ਆਉਂਦੇ ਫੋਨ ਵੀ ਸਾਰੇ ਕਰਨ ਦੇ ਆ ਕਿ ਕਿੱਦਾਂ ਹੋ ਗਿਆ ਵੀ ਕਿਉਂਕਿ ਉਹ ਇੰਨਾ ਕੁ ਜ਼ਿਆਦਾ ਲਾਡਲਾ ਹੋ ਗਿਆ ਸੀ ਨਾ ਸਾਰਿਆਂ ਨੂੰ ਬੜਾ ਪਸੰਦ ਆਇਆ ਉਹ ਸਾਰਿਆਂ ਨੂੰ ਕਿ ਜਿਹੜੇ ਉਹਨਾਂ ਨੂੰ ਕਦੇ ਵੇਖਿਆ ਵੀ ਨਹੀਂ ਨਾ ਓਰੀਜਨਲ ਦੇ ਵਿੱਚ ਉਹ ਵੀ ਜੇ ਨਹੀਂ ਪਿਆਰਾ ਸੀ ਤੇ ਇੰਨੇ ਦਲਾਰਾ ਸੀ ਤੇ ਮਰ ਜਾਣ ਦੀ ਸਟੋਰੀ ਕਿਵੇਂ ਸੁਣਾਈ ਜਾ ਰਹੀ ਹੈ ਤੁਹਾਡੇ ਕੋਲ ਝੁੱਥ ਲੋ ਕੀ ਕਹਿੰਦਾ ਜੇ ਅੱਜ ਟੱਬੀ ਜਾਂਦਾ ਹੁੰਦਾ ਤੇ ਰਾਵ ਲੋਕ ਦੇਖ ਲੈਂਦਾ ਨਾ ਤੇਰੇ ਟੱਟੇ ਨੇ ਦਿੰਦੀ ਵਰਨੀ ਸੀ ਉਹਨੇ ਵਿਊ ਦੀ ਮੇਰਾ ਵੀ ਇੰਨੀ ਭੁੱਖ ਆ ਤਾਂ ਲਾਗੇ ਬੈਠੀ ਤਾਂ ਸ਼ਾਵਰ ਰੂਟੀਨ ਦਿਖਾ ਦੇ ਵੈਸੇ ਵੀ ਤਾਂ ਵਿਊ ਲੈ ਲਈਏ ਇਹੋ ਜਿਹੇ ਥੰਬਨੇਲ ਪਾਈ ਦਿੰਦੀ ਆ ਟੱਬੀ ਉੱਪਰ ਬੈਠਾ ਰੱਬ ਨੂੰ ਦੁਬਾਰਾ ਜਨਮ ਲੈਣ ਦਾ ਪ੍ਰੋਸੈਸ ਪੁੱਛਦਾ ਹੋਣਾ ਕਿ ਦੁਬਾਰਾ ਜਨਮ ਦੇ ਇਦਾਂ ਦੇ ਘਰ ਦੇ ਕੇ ਟੱਟੀ ਕਰਕੇ ਜਾਇਆ ਕਰਨੀ ਵੈਸੇ ਆਈਡੀਆ ਮਾੜਾ ਨਹੀਂ ਆ ਪਿਛਲੇ ਮਰੇ ਡੌਗ ਦੀ ਵੀਡੀਓ ਬਣਾ ਕੇ ਨਵੇਂ ਡੌਗ ਲਿਆਉਂਦੇ ਪੈਸੇ ਇਕੱਠ ਕਰ ਲਏ ਹੋਰ ਇਹਨਾਂ ਨੂੰ ਕੁੱਤੇ ਨਾਲ ਕੋਈ ਪਿਆਰ ਥੋੜੀ ਆ ਇਹੋ ਜਿਹੇ ਇੰਟਰਨੈਟ ਤੇ ਬੰਦੇ ਨੇ ਪੈਟ ਲਵਰ ਤੇ ਕੈਮਰਾ ਬੰਦ ਹੁੰਦੇ ਸਾਰੇ ਕੁੱਤਾ ਬਾਹਰ ਸੰਗਲੀ ਨਾਲ ਬੰਨਿਆ ਹੁੰਦਾ ਇਹੋ ਜਿਹੇ ਹਰਾਮੀ ਬੰਦਾ ਕੁੱਤੇ ਨੂੰ ਰੋਟੀ ਦਿਖਾ ਦਿਖਾ ਕੇ ਆਪ ਖਾ ਜਾਂਦਾ ਮੇਰੀ ਸਰਕਾਰ ਅੱਗੇ ਬੇਨਤੀ ਹੈ ਕਿ ਹਲਕਾ ਦੇ ਟੀਕੇ ਨੂੰ ਦੁਬਾਰਾ 14 ਕਿਤੇ ਜਾਣ ਤੇ ਇਹੋ ਜਿਹੇ ਦੇ ਟੂਈ ਤੇ ਠੋਕੋ ਉਧਰ ਇੰਦਰਕੀਰ ਤੇ ਨਵਾਂ ਡੈਡੀ ਇੰਪੋਰਟ ਕਰਨ ਇੰਡੀਆ ਆ ਗਏ ਕਿਸੇ ਹੋਰ ਦਾ ਨਹੀਂ ਆਪਣਾ ਹੀ ਕਿਉਂਕਿ ਗਰਮੇ ਜਿੰਨੇ ਵੀ ਜੀ ਹੈ ਸਭ ਕੇ ਡੰਕੀ ਲਗਾਇਆ ਤੇਰਾ ਜੇ ਇੰਦਰ ਕੰਟੈਂਟ ਦੀ ਕਮੀ ਨਹੀਂ ਹੋਣੀ ਚਾਹੀਦੀ ਪਹਿਲਾਂ ਆਪਣੇ ਸੋਹਰੇ ਦੀ ਲੱਤਾਂ ਚ ਕਈਆਂ ਫਿਰ ਭੋਲੇ ਦਾ ਲੋਲਾ ਬਣਾਇਆ ਤੇ ਹੁਣ ਆਇਆ ਸੰਤਰ ਡੈਡੀ ਪਰ ਉਹਨੇ ਕੋਈ ਕੰਟੈਂਟ ਨਹੀਂ ਦਿੱਤਾ ਕਿਉਂਕਿ ਸਾਰੇ ਕੰਜਰ ਥੋੜੀ ਹੁੰਦੇ ਆ ਸਪੀਡ ਸੋ ਕਿਉਂ ਮਾਡਰਨ ਹੋ ਜਾਓ ਇੰਨੇ ਨਿਕਲ ਜਾਓ ਗਾੜੀ ਕਿ ਨੂੰਹ ਤੇ ਸੋਹਣਾ ਤਿਆਰ ਹੋਣ ਤੇ ਸੋਹਰਾ ਮਾਰੇ ਬਾਂਦਰਾਂ ਵਾਂਗੂ ਤਾੜੀ ਇਹੋ ਜਿਹੇ ਹਾਲਾਤ ਨੇ ਮੈਨੂੰ ਤਾਂ ਲੱਗਦਾ ਵੀ ਰਾਤ ਨੂੰ ਆਪਣੇ ਨੂੰਹ ਦੀ ਰੀਲਾਂ ਸਕਰੋਲ ਕਰਦਾ ਹੋਣਾ ਸੋ ਬਿਊਟੀਫੁਲ ਜਸਟ ਲੁਕਿੰਗ ਗੈਟ ਵਾਓ ਗੜਬੇ ਤੋਂ ਗੜਬਾ ਆ ਗਿਆ ਬਈ ਗੜਬੇ ਤੋਂ ਗੜਬਾ ਸੋ ਸਪੀਡ ਸੋ ਕਿਉਂ ਗੜਬੇ ਤੋਂ ਗੜਬਾ ਆ ਗਿਆ ਬਈ ਗੜਬੇ ਤੋਂ ਗੜਬਾ ਆ ਗਿਆ ਇਹਨਾਂ ਦੀ ਫੈਮਿਲੀ ਚ ਬਸ ਇੱਕ ਪੜ੍ਹਿਆ ਲਿਖਿਆ ਨਿਕਲ ਜੇ ਇੱਕ ਨੂੰ ਸਮਝ ਹੋਵੇ ਦੀਨ ਦੁਨੀਆ ਦੀ ਮੇਰਾ ਵੀਰ ਸਾਰੀ ਪੜ੍ਹਾਈ ਪੜੂਈ ਕਰਕੇ ਉਹਦਾ ਮਿਸ਼ਨ ਬਸ ਇੱਕ ਹੀ ਹੋਣਾ ਕਿ ਇੱਕ ਟਾਈਮ ਮਸ਼ੀਨ ਬਣਾਵਾ ਤੇ ਭੋਲੇ ਡੈਡੀ ਨੂੰ ਪਾਉਂਦੇ ਸਾਰੀ ਹੱਥ ਤੋਂ ਫੜ ਕੇ ਰੋਕ ਲਵਾਂਗੀ ਆ ਪਿੱਛੇ ਲੈ ਜਾ ਗੰਦ ਪਤਾ ਨਾ ਕਰੀ ਗੜਬੇ ਤੋਂ ਗੜਬਾ ਆ ਗਿਆ ਬਈ ਗੜਬੇ ਤੋਂ ਗੜਬਾ ਇੰਦਰ ਦਾ ਨਾਨਾ ਅੱਜ ਇਹਨੂੰ ਵੇਖ ਕੇ ਸੋਚਦਾ ਹੋਣਾ ਕਿ ਭੈਣ ਦੀ ਜਾਵੇ ਕਿੰਨੂ ਕੁੜੀ ਦੇਤੀ ਇਹ ਤਾਂ ਕੁਝ ਵੀ ਨਹੀਂ ਜਨਾਨੀ ਐਜ਼ ਅ ਕੰਪਨੀ ਰਜਿਸਟਰਡ ਕਰਾਉਣ ਵਾਲੇ ਨੂੰ ਐਜ਼ ਅ ਚੀਫ ਗੈਸਟ ਵੀ ਬੁਲਾਇਆ ਜਾਂਦਾ ਦੇਖ ਰਹਾ ਹੈ ਵਿਨੋਦ ਕੈਸੇ ਡਰਾਮੇ ਕਰਾਏ ਜਾ ਰਹੇ ਹੈ ਰੀਲੋ ਪੇ ਨੱਚਣੇ ਵਾਲੋ ਕੋ ਟੋਲ ਬਚਾ ਕੇ ਅੰਦਰ ਲਿਆ ਜਾ ਰਹੇ ਹੈ ਇਹਨਾਂ ਨੇ ਕਿੱਥੇ ਗੋਲਡ ਮੈਡਲ ਜਿੱਤਿਆ ਆਸ਼ਕੀ ਜਾਂ ਕੰਜਰ ਖਾਨੇ ਚ ਨਹੀਂ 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 ਇਹਨਾਂ ਕਿਤੇ ਮਾਨਤਨ ਕਰਨਾ ਬਣਦਾ ਹੈ ਪੂਰੇ ਜ਼ਿਲ੍ਹੇ ਚ ਭੱਜ ਕੇ ਨਿਕਲ ਗਿਆ ਸਭ ਤੋਂ ਤੇਜ਼ ਇਹ ਭੱਜੀ ਸੀ ਫੰਕਸ਼ਨ ਤੇ ਉਹਨਾਂ ਨੂੰ ਮਿਲ ਵੀ ਉਹ ਪਹੁੰਚੇ ਨੇ ਜੋ ਇੰਦਰਗੀਰ ਤੋਂ ਦੇਖ ਕੇ ਆਪਣੇ ਘਰ ਵਾਲੇ ਨੂੰ ਗੁੱਠਾ ਦਿੰਦੀਆਂ ਹੋਣੀਆਂ ਕਿ ਜੇ ਉਹਨੇ ਉਹਨੂੰ ਫੁੱਲ ਦਿੱਤੇ ਤਾਂ ਮੈਨੂੰ ਵੀ ਦਬਾਓ ਜੇ ਉਹਨੇ ਉਹਨੂੰ ਸੂਟ ਦਵਾਇਆ ਤਾਂ ਮੈਨੂੰ ਵੀ ਦਬਾਓ ਜੇ ਉਹਨੇ ਉਹਦੇ ਲੱਤਾਂ 'ਚ ਕਹੀਆਂ ਤਾਂ ਮੇਰੀਆਂ ਵਿੱਚ ਕਾਓ ਸਾਡਾ ਟੇਬਲ ਤੇ ਬੋਤਲਾਂ ਇੱਦਾਂ ਰੱਖੀਆਂ ਜਿਵੇਂ G20 ਹੋਣ ਵਾਲਾ ਹੋਵੇ G20 ਇਹ ਵੀ ਆ ਪਰ ਅਸੀਂ ਜੀ ਦਾ ਮਤਲਬ ਗਰੁੱਪ ਨਹੀਂ ਗਾਂਡ ਹੈ ਉੱਥੋਂ ਸਾਲਿਆਂ ਨੇ ਬਿਲਿੰਗ ਵੀ ਇੱਦਾਂ ਚੱਕੀ ਹੈ ਜਿਵੇਂ YouTube ਦਾ ਫੈਨ ਫੈਸਟ ਹੋਵੇ ਪਰ ਜਦੋਂ ਕੰਮ ਗੋਰੀਨ ਗੋਰੀ ਵਾਲੇ ਕਰਨੇ ਆ ਫਿਰ ਅੰਕਿਤ ਬਿਆਨਪੁਰੀ ਵਰਗੀ ਇੱਜ਼ਤ ਨਹੀਂ ਮਿਲਣੀ ਉਹਨਾਂ ਨੇ ਇੱਥੇ ਕਹਿਤਾ ਕਿ ਇੱਥੇ ਕੋਲਕਾਤਾ ਬਣਾ ਲਓ ਤੇ ਨੱਚੋ ਭੈਣਚੋ ਗਿੰਨੂ ਪਹੁੰਚ ਗਈ ਪੇਕੇ ਘਰ ਆਹ ਸੰਭੋ ਹੀ ਉਹਦੀ ਕੁੜੀ ਅਸੀਂ ਨਹੀਂ ਰੱਖਣੀ ਕੀ ਕਹਿਣ ਦਿਆ ਭੈਣ ਦੇ ਯਾਰਾ ਭੁੱਖਾ ਮਰ ਜਾਏਗਾ ਕਿਤੇ ਇਹਦੇ ਸਹੁਰੇ ਨਹੀਂ ਛੱਡਦੇ ਸਹੁਰੇ ਕਹਿੰਦੇ ਤੂੰ ਰੇ ਰਹਿ ਪੇਕੇ ਕਹਿੰਦੇ ਤੂੰ ਰੇ ਰਹਿ ਫਿਰ ਮੈਂ ਚੱਲ ਹੋਈ ਨਾ ਪੈਸਾ ਤਾਂ ਕਮਾ ਲਿਆ ਪਰ ਇੱਜ਼ਤ ਨਹੀਂ ਕਮਾਵੇ ਕਿ ਜਵਾਈ ਦੇ ਘਰ ਆਉਣ ਤੇ ਸੋਰਾ ਬਾਹਰ ਨਾ ਮਿਲ ਲਾਵੇ ਕਿਉਂਕਿ ਸੋਰੇ ਨੂੰ ਵੀ ਤਾਂ ਪਤਾ ਹੈ ਨਾ ਕਿ ਸਾਰੀ ਕਰਾਮਾਤਾ ਮੇਰੀ ਕੁੜੀ ਦੀ ਆ ਇਹਨੂੰ ਝੋਲਾ ਚੱਕ ਨੂੰ ਤਾਂ ਕੋਈ ਆਟਾ ਵੀ ਨਾ ਪਾਵੇ ਸਾਰਾ ਤਾਣਾ ਬਾਣਾ ਸਭ ਕੁਝ ਹੈਗਾ ਰੰਨਾਂ ਦਾ ਕਮਾਲ ਐਵੇਂ ਨਹੀਂ ਹੋਏ ਬ੍ਰੈਂਪਟਨ ਦੇ ਬਿਜਨਸ ਓਨਰਾਂ ਦੇ ਇਹ ਹਾਲ G-Wagon ਸਾਲਾ ਇਹੋ ਜਿਹੇ ਤਰੀਕੇ ਨਾਲ ਵੇਚੋਗੇ ਨਾ ਤਾਂ ਜੀ ਵੈਗਨ ਲੈਣ ਆਇਆ ਵੀ ਵੈਗਨਰ ਲੈ ਕੇ ਚੱਲ ਜੂ ਹਾਲਾ ਕਿੰਨਾ ਟਾਈਮ ਹੁੰਦਾ ਵੀਡੀਓ ਬਣਾਉਂਦਾ ਟਾਈਟਲ ਬਣਾਉਂਦਾ ਥੰਬਨੇਲ ਬਣਾਉਂਦਾ ਮੇਰਾ ਵੀਰ ਉਦੋਂ ਹੀ ਸੋਚ ਕੇ ਦੱਸ ਦੇ ਕਿ ਯਾਰ ਨਾ ਅਪਲੋਡ ਕਰ ਗਲਤੀ ਨਾਲ ਇਹ ਵੀਡੀਓ ਮਰਸੀਡੀਜ਼ ਤੱਕ ਪਹੁੰਚ ਗਈ ਨਾ ਫਿਰ ਤੇ ਸਾਲੀਏ ਮਾਨਹਾਨੀ ਦਾ ਕੇਸ ਕਰਨਗੇ ਤੈਨੂੰ ਸਾਲੇ ਨਿਕਲੀ ਐਲੈਕਸ ਸਾਲੀ ਨੂੰ ਕਿਸੇ ਨੇ ਦੱਸ ਕਿਵੇਂ ਦਿੱਤਾ ਕਿ ਇਸ ਮਾਰ ਵੀ ਕੋਈ ਚੀਜ਼ ਹੁੰਦੀ ਆ ਜੀ ਵੈਗਨ
ਸਮਝ ਨਹੀਂ ਆਉਂਦੀ ਟਰੱਕਾਂ ਦੀ ਕੰਪਨੀ ਦੀ ਮਸ਼ਹੂਰੀ ਹੈ ਜਾਂ ਮਸਾਜ ਪਾਰਲਰ ਦੀ ਵਿਦ ਹੈਪੀ ਐਂਡਿੰਗ। ਟਰਾਲਾ ਪਾਉਣਾ ਹੈ, ਜੱਟ ਨੇ ਟਰਾਲਾ ਪਾਉਣਾ ਨਹੀਂ, ਜੱਟ ਨੇ ਇਹੋ ਜਿਹੇ ਨੂੰ ਟਰਾਲੇ 'ਚ ਲੰਮੇ ਪਾਉਣਾ, ਜਿਹਨੇ ਜਾਟ 'ਚ ਬੀਬਾ ਮਸ਼ਹੂਰੀ ਕਰਦੀ ਹੈ ਤੇ ਰਾਤ ਨੂੰ ਟਰੱਕਾਂ ਨੂੰ ਖੜਕਾਉਣ ਦਾ ਕੰਮ। ਯੂ ਨੋ ਵਟ ਆਈ ਮੀਨ। ਦੇਖੋ ਪ੍ਰਮੋਸ਼ਨ ਵਾਲਿਆਂ ਨੇ ਤਾਂ ਆਪਣਾ ਸਮਾਨ ਵੇਚਣਾ, ਉਹ ਕਿੱਦਾਂ ਵੀ ਵੇਚਣ, ਸਾਨੂੰ ਤਾਂ ਇਹਨਾਂ ਨੂੰ ਚਾਹੀਦੀ ਜੋ ਸਮਾਨ ਦਿਖਾਉਣ ਲੱਗੀਆਂ ਹੋਈਆਂ। ਇਸ ਦਿਨ ਬਾਈ ਜੈਟੋ ਸੇਲਸ ਵਾਲਿਆਂ ਦਾ ਨੰਬਰ ਵੀ ਲਾਉਣੇ ਪੈਣਾ, ਸਾਲੇ ਗੱਡੀਆਂ ਵਿਕਾਉਂਦੇ ਰਹੇ ਮੋਰਨੀਆਂ ਤੋਂ। ਹੋ ਅੱਜ ਫਿਰ ਕਿੱਥੇ ਚੱਲੀ ਆ, ਮੋਰਨੀ ਬਣ ਕੇ ਮੋਰਨੀ ਬਣ ਕੇ ਤੇ ਫਸ ਮੇਰੇ ਵਰਗੇ ਮੋਰ ਜਾਂਦੇ। ਸੱਚ ਫਸਣ ਤੋਂ ਜ਼ਿਆਦਾ ਆ, ਕਹਿੰਦੇ ਮੋਮਸ ਲਵਰ ਆਈ ਹੋਈ ਇੰਡੀਆ, ਉਹਨੂੰ ਰਿਸੀਵ ਕਰਨ ਗਈ ਨੂੰ ਏਅਰਪੋਰਟ ਤੇ ਮੋਮਸ ਲੈ ਗਏ। ਇਹਨੂੰ ਮੋਮਸ ਪਸੰਦ ਆ, ਅਸੀਂ ਮੋਮਸ ਦਾ ਬੁੱਕ ਹੀ ਆ। ਨਰੂਲਿਓ ਮੈਨੂੰ ਇੱਕ ਗੱਲ ਦੱਸੋ, ਸਾਲਿਓ ਤੁਹਾਡੇ ਘਰ 'ਚ ਕੋਈ ਵੀ ਸਮਝਦਾਰ ਨਹੀਂ ਹੈਗਾ, ਉਹ ਇੱਕ ਅੱਧਾ ਜਵਾਈ ਜੂਈ ਚਾਹੀਦਾ ਲੱਭ ਲਓ, ਤੁਹਾਨੂੰ ਥੋੜੀ ਅਕਲ ਦੇਵੇ। ਸਾਲਾ ਇੰਨਾ ਵਧੀਆ ਕਨਸੈਪਟ ਦਾ ਰਾਜਕੁਮਾਰ ਹੈਰਾਨੀ ਨਹੀਂ ਸੋਚਿਆ ਹੋਣਾ, ਏਅਰਪੋਰਟ ਤੇ ਮੋਮਸ। ਭਾਜੀ ਤੁਸੀਂ ਨਹੀਂ ਲੱਭਣੀ ਸੀ। ਕੱਲੂ ਸੈਮ ਕਹਿੰਦੇ ਕਿ ਮੈਨੂੰ ਰਸ਼ਨ ਪਸੰਦ ਆ ਤਾਂ ਪਾਰਕਿੰਗ ਚ ਲੱਤਾਂ ਚਕਾਓਗੇ, ਹੁਣ ਇਹਨੂੰ ਵਾਪਸ ਆਉਂਦੀ ਨੂੰ ਮੋਮਸ ਪ੍ਰਿੰਟ ਵਾਲਾ ਟੱਚ ਹੀ ਲੈ ਦੀ ਜਾਂ ਮੋਮਸ ਦਾ ਲੋਕਟ ਬਣਵਾ ਕੇ ਤੇ ਗੱਲ 'ਚ ਪਵਾ ਦੀ। ਚਲੋ ਬਾਊ ਜੀ, ਅੱਜ ਕੱਲ੍ਹ ਬ੍ਰੈਂਪਟਨ ਜੋ ਵੀ ਚੀਜ਼ਾਂ ਮਿਲ ਜਾਂਦੀਆਂ ਨੇ ਜੋ ਇੰਡੀਆ 'ਚ ਬੰਦ ਹੋ ਗਈਆਂ, ਤੇ ਇਹਨੂੰ ਸਾਲ ਦੇ ਮੋਮਸ ਨਹੀਂ ਮਿਲੇ, ਇੱਕ ਤੇ ਲਾਈ ਸ਼ਾਮ ਨੂੰ ਚਾਵਲਾਂ ਵੱਲ ਗੇੜੀ, ਕਸਰਾਂ ਨਿਕਲ ਜਾਣਗੀਆਂ ਕਸਰਾਂ, ਫਿਰ ਉਸੇ ਵੇਲੇ ਪ੍ਰਮੋਸ਼ਨ 'ਚ ਇਹੋ ਜਿਹੀ ਵੀਡੀਓ ਪਾਏਗੀ। ਬਾਈ ਕੋਲ ਨਾ ਸਵਾਦ ਹੀ ਆ ਗਿਆ ਬਾਈ ਆਉਣ ਦਾ, ਤੇ ਰਾਤ ਤਾਂ ਹੋ ਗਈ ਮੈਨੂੰ, ਹਨੇਰਾ ਵੀ ਹੋ ਗਿਆ ਪਿੰਡ ਜਾਂਦੇ ਨੂੰ, ਪਰ ਨਜ਼ਾਰਾ ਆ ਗਿਆ ਬਾਈ ਕੋਲ ਆਉਣ ਦਾ ਵਾਕਈ। ਬਾਕੀ ਇੱਕ ਗੱਲ ਹੋਰ, ਜਿੱਦਣ ਇਹ ਲੈਂਡ ਹੋਈ ਇਕੱਲੇ ਮੋਮਸ ਨਹੀਂ ਆਏ, ਸ਼ਾਨ ਬੱਗੇ ਦੀਆਂ ਸੈਡ ਸੈਡ ਸਟੋਰੀਆਂ ਵੀ ਆਈਆਂ। ਸ਼ਾਨ ਪੁੱਤ, ਮੈਨੂੰ ਨਹੀਂ ਲੱਗਦਾ ਹੁਣ ਕੋਈ ਚਾਂਸ ਬਚਿਆ, ਕਬੂਤਰੀ ਤਾਂ ਸੱਜੇ ਤੋਂ ਕਦੋਂ ਦੀ ਉੱਡ ਗਈ, ਤੇ ਹੁਣ ਕਿਸੇ ਦਾ ਚਬੂਤਰੇ ਤਾਂ ਬੈਣ ਵੀ ਵਾਲੀ ਹੋਣੀ ਆ। ਮੇਰਾ ਫਿਰ ਉਹੀ ਕੰਮ ਕਰ ਜੋ ਕੀਰਤ ਦਾ ਸੋਰਾ ਕਰਦਾ। ਜੀ ਲਵਾਉਣਾ ਹੀ ਆ ਭਾਜੀ, ਤਾਂ ਜੀ ਸਪੋਰਟ ਵਾਲੀ ਕੋ ਜਾਓ, ਥੋੜੇ ਚਿਰ ਪਹਿਲਾਂ ਤਾਂ ਭਾਜੀ ਨੇ ਕੋਈ ਹੋਰ ਹੀ ਫੀਲਿੰਗ ਚੱਕੀ ਸੀ। ਜੁਆਈ ਭਾਈ ਤੋਂ ਨੁਕਸ ਨਾ ਕੱਢੋ, ਆਪਣੀ ਬੱਚੀ ਕਿਧਰੇ ਹੋਰ ਵਿਆਹੋ, ਮੇਰੇ ਵੱਲੋਂ ਚੁਲਾ ਵੇ। ਆ ਤੇਰੀ ਰੀਲ ਸੀ ਨਾ, ਪਰ ਸਮਝਦਾ ਵੀਰੇ ਸਮਝਦਾ, ਜਦੋਂ ਸਾਹਮਣੇ ਹੱਸਦੀ ਹੱਸਦੀ ਦਿਖਦੀ ਆ ਨਾ, ਜਰੀ ਨਹੀਂ ਜਾਂਦੀ। ਜਾ ਕੇ ਮੇਕ ਨੂੰ ਜੁਆਇਨ ਕਰ, ਅਗਲਾ ਵੇਬ ਵੀ ਲਵਾਊ, ਪੈਗ ਵੀ ਪਿਆਊ, ਬਸ ਮੇਰਾ ਵੀਰ ਉਹਦੇ ਕੋਲ ਪਨੀਰ ਨਾ ਖਾਈ, ਹੋਰ ਬਸ ਤਿਰਤੇ ਹੀ ਵੀਡੀਓ ਪੈਂਦੀਆਂ ਹੋਣ। ਚਲੋ ਮੇਰੇ ਵੀਰ ਸਾਰੇ ਹੱਸੋ ਖੇਡੋ ਥੋੜਾ, ਐਵੇਂ 4 ਦਿਨ ਦੀ ਜ਼ਿੰਦਗੀ ਹੈ, ਗੁੱਸਾ ਨਾ ਕਰਿਆ ਕਰੋ, ਫਿਰ ਕੀ ਹੈ ਜੇ ਫਰੈਸ਼ ਉਡਲ ਦਿੰਦੇ ਆ ਖੱਟਾ ਮਿੱਠਾ ਤੇ ਕੌੜਾ ਲੋੜਾ। ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ, ਕਿਵੇਂ ਲੱਗੀ ਤੁਹਾਨੂੰ ਵੀਡੀਓ ਪਲੀਜ਼ ਮੈਨੂੰ ਕਮੈਂਟਾਂ 'ਚ ਦੱਸ ਦਿਓ। ਜਿਨ੍ਹਾਂ ਨੇ ਮੇਰੀ ਇੰਸਟਾਗ੍ਰਾਮ ਸਟੋਰੀ ਦੇਖਿਆ ਉਹਨਾਂ ਨੂੰ ਪਤਾ ਕੀ ਇਹ ਵੀਡੀਓ ਮੈਂ ਦੂਜੀ ਵਾਰ ਰਿਕਾਰਡ ਕਰ ਰਿਹਾ, ਕਿਉਂਕਿ ਜਿਹੜਾ ਇੱਥੇ ਮਾਈਕ ਪਿਆ ਹੁੰਦਾ ਸੀ ਪਹਿਲਾਂ ਉਹ ਇਸ ਦੁਨੀਆਂ 'ਚ ਨਹੀਂ ਰਿਹਾ। ਸੋ ਇਹ ਥੋੜ੍ਹਾ ਜਿਹਾ ਟੈਂਪਰੇਰੀ ਸੈਟਅਪ ਆ, ਮੈਨੂੰ ਨਹੀਂ ਪਤਾ ਦੇ ਸਾਊਂਡ ਕਿੱਦਾਂ ਦੀ ਆ ਰਹੀ ਹੋਊਗੀ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਵੀਡੀਓ ਲੇਕਿਨ ਰੱਖਦੇ ਹਾਂ ਜੀ 12,500 ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਬਾਏ ਬਾਏ, ਟੇਕ ਕੇਅਰ। ਹੁਣ ਮੈਨੂੰ ਕਿਸ ਨਹੀਂ ਕਰ ਸਕਦਾ, ਕਿਉਂਕਿ ਇਹਦੀ ਸ਼ੇਪ ਹੀ ਬੜੀ ਪੁਰਾਣੀ। ਕਲਿੱਪ ਲਾ ਦਿੰਦਾ।